बिस्मिल्लाहिर्रहमानिर्रहीम अस्सलाम वालेकुम तमाम दोस्तों, अज की बैठक में असी खुशामदीद कहने सत बिस्मिल्ला जी आया नू। दोस्तों साढ़े चैनल की टीम बुजुर्गों लभदा लभाया अज पहुँच चुकी है पिंड समो सैनी और साड़ी वीडियो की मेहमान शख्सियत ने चाचा मुहम्मद नज़ीर और उन्होंने भाई चाचा मुहम्मद रशीद। दोस्तों ये जेडे बुजुर्ग ने अज साड़ी महफल में रौनक बख्शन गए। इन्ह का पुराना पिंड जड़ा वो जिला गुरदासपुर के तहसील पठानकोट के एक छोटा जा पिंड सी रत्तड़े पटोए। तो दोस्तों अज असी इन्हों की जी पुरानी याद है उन्होंने ज़रा ताज़ा करांगे और इन्हों के पिंड गल्लां करांगे। तो आओ फिर दोस्तों मुलाकात करने चाचा मुहम्मद नज़ीर और चाचा मुहम्मद रशीद। दोस्तों यह जरा पिंड समो सैनी है, अगर असी ये गल करिए तो यह तहसील जफरवाल और ज़िला नारवाल के वाक़ है। तो इस वक्त तुम मुलाहजा फरमा रहे हो पिंड समो सैनी का जरा गौरमेंट गर्ल्स प्रायमरी स्कूल है वह व्यू अपनी स्क्रीन पर तुम देख रहे हो। दोस्तों एक छोटा जहा पिंड है लेकिन काफ़ी तरक्की याफ्ता यह पिंड है। तो जी पिंड की जी स्ट्रेंथ है जिन्हें एक घर ने वो मुताबक इतने स्कूल की सहूलत जी मुयसर है। दोस्तों आओ फिर मुलाकात करने चाचे होर और गपशप का आगाज़ करने। करमलाई भाई कठे है। अच्छा अच्छा वड्डे हो तुम छोटे हो तो बुजुर्ग किन्नी उम्र हो गई है? 108 साल उम्र माशाल्लाह हो चुकी है। तो बुजुर्ग तुहाड़ी उम्र कितनी है? अच्छा ये जो पार्टीशन हुई है वंड हुई है 47 की उदो इन्हों की उम्र 14 साल। चार पांच साल तो भी छोटा है। चार पांच थां छोटा है। चार पांच थां यानी कि होर भैन भरा दोनों के वक्फे यानी कि है सन चार पांच भैन भरा होर। अच्छा तो इस वक्त असं कि पिंड बैठे जी? जी इस पिंड समोसानी। अच्छा तो इस समोसानी के आले दुआले कि पिंड जी? जलंधर पलोरिया। अच्छा तो इनू केड़ी तहसील लगती जी? पहले नारवाल से हूँ जफरवाल है। जिला फिर नारवाल ही है ना? अच्छा सानू दसो जरा कि तुसी इत्थों दे बछिंदे हो कुदरों आए दे हो? इंडिया चो आए दे हो। ते इंडिया दे केड़े हिस्से चो आए दे हो, केड़े पासे आए दे हो? तहसील पठानकोट जिला गुरदासपुर। नहीं कि जिला तहसील साडी इधर आई है, पूरी तहसील उथों उठ के इधर आई है? नहीं साडे जिले दी तहसील इधर आई है। ਤੁਹਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਇੱਕ ਇੱਧਰ ਆਈ ਦੀ ਹੈ ਸ਼ਕਰਗੜ੍ਹ? ਸ਼ਕਰਗੜ੍ਹ ਯਾਨੀ ਕਿ ਸ਼ਕਰਗੜ੍ਹ ਪਾਰਟੀਸ਼ਨ ਤੋਂ ਪਹਿਲੇ ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਸੀ? ਹਾਂਜੀ। ਅੱਛਾ ਤੇ ਦੱਸੋ ਇੱਕ ਪਿੰਡ ਸਾਡਾ ਇੰਡੀਆ ਦਾ ਤਹਿਸੀਲ ਪਠਾਨਕੋਟ ਦਾ ਇੱਧਰ ਹੀ ਇੱਕ ਪਿੰਡ ਹੈ। ਅੱਛਾ ਉਸ ਤਹਿਸੀਲ ਪਠਾਨਕੋਟ ਦਾ ਅਜੇ ਵੀ ਇੱਕ ਪਿੰਡ ਸਾਡੇ ਕੋਲ ਪਾਕਿਸਤਾਨ ਦੇ ਵਿੱਚ ਮੌਜੂਦ ਹੈ? ਉਹ ਕਿਹੜਾ ਪਿੰਡ ਜੀ? जिंदर शरीफ जिहड़ा पिंड है। अच्छा ये उस पठान तहसील पठानकोट का पिंड है? ठीक हो गया। अच्छा सन दसो जरा कि उत्थे तुहाडे पिंड का की नाम है? साडे पिंड दा जी मेरा जर्मदा जी सारे रत्तड़े पटोए। अच्छा इस रत्तड़े पटोए के आले दुआले कि पिंड सन? रसदगार, दसोपुर, झेला, सौड़ा, तारागढ़, पुराना, नवा, ते अपना नवा सारा, शादीपुर, पको चक, अपना और कुत्ता नगर। अच्छा ये सारे पिंड तुसी देखे ने? अरे वी मैं माशाल्लाह जिला कांगड़ा फिरया सारा। अच्छा हाँ जी केड़ा जिला फिरया तुसी दस्सी पियो? कांगड़ा भी जिला ए गुरदासपुर दे नाल ही सात तहसील है कांगड़े दी। अच्छा हाँ जी पिंड जी
अंदाजन किन्ने के घर होंगे? मेरा घर ही घर 100-150 घर उस वक्त है सी। ते किन्ने के कोमा बास सन पिंड च? कोमा सी है मजबूत ते दो सारे घर लोहारा दे हिंदू वाले हिंदू लोहार सन। अच्छा हां जी ते माशी हन ठीक है ते एक कॉमन का यही आरिए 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 ठीक है बाद में रो आगतर भी है ए आरिए जेडी सन हिंदू हिंदू सन हिंदू सन। अच्छा ते मुसलमानां दे किन्ने घर सन उस पिंड च? मुसलमान सारा पिंड मुसलमान ए विच चंद घर सन जेड़े कम शम करदे रहे ने। तुसीं दस्सिओ कि लोहारा दा कम करदे रहे ने, उहनां दा की नां सी? लोहारा दा जेड़ा कम करदे आ इक राज कृपा कृपा इक राज गंगू गंगू हां जी गंगू कृपा उहनां दे मुंडे वी हर मनु नूं याद भुल गए अज ही गल्लां ठीक है। चलो जेड़ी याद ने दस्सो जेड़े ओ आरिए सन उहनां दा किसे बच्चे नहीं याद? ਇਹਨਾਂ ਜਿਹੜਾ ਲੋਹਾਰਾਂ ਦੇ ਕੋਈ ਬੱਚੇ ਸਨ ਤੁਹਾਡੇ ਹਮ ਉਮਰ ਜਿਹੜੇ ਸਨ ਕਿਸੇ ਦਾ ਨਾਮ ਨਹੀਂ ਆ? ਬੱਚੇ ਹੈ ਹੀ ਨਹੀਂ ਸਨ ਹੈ ਹੀ ਨਹੀਂ ਸਨ। ਅੱਛਾ ਮੁੰਡੀ ਬੜਾ ਜਾਣਾ ਜਿਹੜੇ ਮਾਸ਼ੇ ਸਨ ਮਾਸ਼ੇ ਨੂੰ ਮਾਸ਼ੇ ਕਹਿੰਦੇ ਹਨ ਇੱਧਰ ਆਣ ਕੇ ਲਟਾਲ ਲਟਾਲ ਕੋਈ ਆਖਦੇ ਨਹੀਂ ਇੱਧਰ ਆ ਕੇ ਉਹਨਾਂ ਨੇ ਕੋਈ ਹੋਰ ਉਹਨਾਂ ਚੇਂਜ ਕਰ ਲਈ ਆਪਣੀ ਕਾਸਟ ਹੈ ਪਿੰਡ ਵਿੱਚ ਉਹਨਾਂ ਨਾਲ ਰਹਿਣ ਸਹਿਣ ਜਿਹੜਾ ਸੀ ਗੈਰ ਮੁਸਲਮਾਨ ਨਾਲ ਉਹ ਕਿਸਾਂ ਦਾ ਸੀ ਤੁਹਾਡਾ? ਗੈਰ ਮੁਸਲਮਾਨ ਦਾ ਸਹੀ ਹਿਸਾਬ ਨਾਲ ਉਦੋਂ ਕਿਹੜਾ ਪਤਾ ਸੀ ਕਿ ਦੋ ਮੁਲਕ ਬਣ ਜਾਣੇ ਨੇ ਇਕੱਠੇ ਪਤਾ ਸੀ ਕਿ ਹਮੇਸ਼ਾ ਇਕੱਠੇ ਹੀ ਰਹਿਣਾ? ਅੱਛਾ ਤੇ ਨੰਬਰਦਾਰ ਕੌਣ ਸੀ ਪਿੰਡ ਦਾ? ਨੰਬਰਦਾਰ ਸਾਡੇ ਦੇ ਸੀ ਉਹਦਾ ਨਾਮ ਸੀ ਅਬਦੁਲ ਅਜ਼ੀਜ਼। ਅਬਦੁਲ ਅਜ਼ੀਜ਼ ਹਾਂਜੀ ਅੱਛਾ ਮੁਸਲਮਾਨ ਉਹਨਾਂ ਦਾ ਇਹ ਪੂਰੇ ਪਿੰਡ ਦਾ ਨੰਬਰਦਾਰ ਇਹ ਸੀ। ਅੱਛਾ ਦੱਸੋ ਸਾਨੂੰ ਕਿ ਪਿੰਡ ਵਿੱਚ ਕਿੰਨੇ ਕੁ ਖੂਹ ਸਨ? ਤੈਨੂੰ ਉੱਤੇ ਚੜ ਕੇ ਬਹੁਤਾ ਸਵਾਦ ਹੈ ਪਰ ਉਹ ਚੱਲਦੇ? ਹਾਂਜੀ ਚੱਲਦੇ ਨੇ ਸਾਰਿਆਂ ਨੂੰ ਪਤਾ ਹੈ ਕਿ ਮਹਿਰਾ ਦਾ ਖੂਹ ਹੀ ਉਹ ਚੱਲਦਾ ਸੀ ਪਾਣੀ ਵਾਲਾ ਉਹ ਟਿੰਡਾ ਵਾਲਾ ਹਾਂ ਤੇ ਦੂਸਰਾ ਪਾਣੀ ਪੀਣ ਵਾਲਾ ਇੱਕ ਮਾਝੇ 'ਚ ਸੀ ਤੇ ਦੋ ਖੂਹ ਸਾਡੇ ਸਨ ਉਹ ਜਿਹੜੀਆਂ ਖੂਹਾਂ ਪਾਣੀ ਪੀਣ ਵਾਸਤੇ ਇਸਤੇਮਾਲ ਕਰਦੇ ਲੱਜ ਨਾਲ ਪਾਣੀ ਕੱਢਦੇ ਰਹੇ? ਹਾਂਜੀ ਹਾਂਜੀ। ਅੱਛਾ ਇੱਕ ਸਾਡਾ ਸਾਡੇ ਦੋ ਘਰ ਸਨ ਸਾਡਾ ਖੂਹ ਵੱਖਰਾ ਸੀ ਸਾਡੇ ਖੀਕਾ ਦਾ ਖੂਹ ਵੱਖਰਾ ਸੀ ਦਰਬਾਰ ਪਿੰਡ ਚ ਨਹੀਂ ਸੀ? ਜ਼ਮੀਨ ਜਿਹੜੀ ਉਹ ਕਿਸਾਂ ਦੀ? ਕਿਹੜੀ ਕਿਹੜੀ ਫਸਲ ਹੁੰਦੀ? ਸਾਰੀ ਫਸਲ ਹੁੰਦੀ ਮਾਸ਼ਾਅੱਲਾ। ਮੁੰਜੀ ਕਿਹੜੀ ਲੱਗਦੀ? ਮੁੰਜੀ ਕਿਉਂ ਨਹੀਂ ਸੀ ਮਤਲਬ ਲੱਗਦੀ? ਉਦੋਂ ਪਾਣੀ ਸਾਈ ਨਹੀਂ ਹੁੰਦਾ ਨਰੀ ਜ਼ਮੀਨ ਨਹੀਂ ਸੀ ਸਾਰਾ ਪਾਣੀ ਜਿਹੜਾ ਜ਼ਮੀਨਾਂ ਲਗਾਉਂਦੇ ਰਹੇ ਖੂਹਾਂ ਦਾ ਲਾਉਂਦੇ ਰਹੇ ਉਹ ਖੂਹਾਂ ਦਾ ਨਹੀਂ ਖੂਹ ਹੈ ਹੀ ਨਹੀਂ ਖੂਹ ਇਹੀ ਤੁਸੀਂ ਦੱਸੇ ਨੇ ਇੱਕ ਵਗਦਾ ਸੀ ਟਿੰਡਾਂ ਵਾਲਾ ਰਾਜਾਂ ਦਾ ਖੂਹ ਜਿਹੜਾ ਸੀ ਉਹ ਥੋੜ੍ਹੀ ਬਹੁਤੀ ਸਬਜ਼ੀ ਲਗਾਉਂਦੇ ਉਹਨਾਂ ਨੂੰ ਉੱਥੇ ਆ ਖਾਣ ਪੀਣ ਵਾਲਾ। ਅੱਛਾ ਬਾਗ ਕਿੰਨੇ ਕੁ ਸਾਂ ਪਿੰਡ 'ਚ? ਹਾਂਜੀ ਬਾਗ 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 ਅੰਬਾਂ ਦੇ ਬਾਗ ਅੰਬਾਂ ਦੇ ਬਾਗ ਦੋ ਤਿੰਨ ਹਨ ਚੰਗੇ ਬਾਗ ਸਨ। ਉਹ ਕਿਹਦੇ ਕਿਹਦੇ ਬਾਗ ਸਨ? ਇੱਕ ਲੱਭਣਾ ਬਾਗ ਸੀ ਹਾਂ ਅਤੇ ਇੱਕ ਬਾਗ ਸੀ ਅਲਾਦਾਦ ਇੱਕ ਅਲਾਦਾਦ ਦਾ ਬਾਗ ਠੀਕ ਹੈ ਇੱਕ ਨੰਬਰ ਅਜ਼ੀਜ਼ ਦਾ ਦੁਕਾਨਦਾਰੀ ਹੁੰਦੀ ਹੈ ਜਿਹੜੀ ਜਿਸ ਤਰ੍ਹਾਂ ਕੋਈ ਬਾਜ਼ਾਰ ਐਸੀ ਜਾਂ ਕੋਈ ਦੁਕਾਨ ਕਿਸੇ ਨੇ ਪਾਈ ਦੀ? ਬਾਜ਼ਾਰ ਕੋਈ ਨਹੀਂ ਖੱਤਰੀ ਦੁਕਾਨਾਂ ਦੋ। ਅੱਛਾ ਦੋ ਦੁਕਾਨਾਂ ਪਾਈ ਦੀਆਂ ਹਨ ਪਰਚੂਨ ਦੀਆਂ ਜਿਹੜੀਆਂ ਅਤੇ ਕੀ ਨਾਂ ਹੈ ਖੱਤਰੀਆਂ ਦੇ? ਖੱਤਰੀਆਂ ਦਾ ਨਾਂ ਭੁੱਲ ਗਏ ਅਤੇ ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਦੁਕਾਨ 'ਤੇ ਜਾਂਦੇ ਹਾਂ ਅਤੇ ਉੱਥੇ ਸਾਨੂੰ ਖਾਣ ਵਾਸਤੇ ਬੱਚਿਆਂ ਵਾਸਤੇ ਕਾਫੀ ਚੀਜ਼ਾਂ ਮਿਲ ਜਾਂਦੀਆਂ ਨੇ ਟਾਫੀਆਂ ਨੇ ਰਿਓੜੀਆਂ ਨੇ ਮੁਖਤਲਿਫ ਚੀਜ਼ਾਂ ਨੇ ਹੋਰ ਮਿਲਦੀਆਂ ਨੇ ਉਦੋਂ ਕੀ ਮਿਲਦਾ ਸੀ? ਉਦੋਂ ਮਿਸ਼ਰੀ ਹਾਂਜੀ ਜਾਂ ਗੁੜ ਚੱਲਦਾ ਇਹ ਬੱਚਿਆਂ ਨੂੰ ਝੁੰਗਾ ਝੁੰਗਾ ਤਾਂ ਇਹੀ ਦਿੰਦੇ ਰਹੇ ਨੇ ਠੂਠੀ ਹੋ ਗਈ ਮੂੰਗਫਲੀ ਹੈ ਮੂੰਗਫਲੀ ਹੋ ਗਈ ਇਹ ਸੁਣਦਾ ਨਹੀਂ ਹੁੰਦਾ ਟਾਫੀ ਵਗੈਰਾ ਐਸਾਂ ਦੀ ਨਹੀਂ ਸਮਝਦੇ। ਅੱਛਾ ਅਤੇ ਦੱਸੋ ਸਾਨੂੰ ਕਿ ਪਿੰਡ ਵਿੱਚ ਜਦੋਂ ਪਤਾ ਚੱਲਿਆ ਕਿ ਇੱਕ ਪਾਕਿਸਤਾਨ ਬਣ ਗਿਆ ਇੱਕ ਇੰਡੀਆ 'ਚ ਬਣ ਗਿਆ ਤੁਹਾਨੂੰ ਕਿੱਸਾ ਪਤਾ ਚੱਲਿਆ ਸੀ ਕਿ ਦੋ ਮੁਲਕ ਬਣ ਗਏ ਇੱਥੇ ਅਸੀਂ ਹੁਣ ਨਹੀਂ ਰਹਿਣਾ ਅਤੇ ਇੱਥੋਂ ਹੁਣ ਜਾਣਾ? ਇਹ ਤਾਂ ਜੀ ਪਤਾ ਨਹੀਂ ਸੀ ਵਾਕਿਆ ਜੀ ਅਤੇ ਇਹ ਜਦੋਂ ਕਾਂਗਰਸ ਅਤੇ ਹਿੰਦੁਸਤਾਨ ਮੁਸਲਿਮ ਦੇ ਵੋਟ ਪਏ ਨਾ ਹਾਂ ਉਦੋਂ ਪਤਾ ਸੀ ਸਾਨੂੰ ਵੀ ਵੋਟ ਪਏ ਸੀ ਜਾਂ ਮੁਸਲਮਾਨ ਹੋਣਗੇ ਕਾਮਯਾਬ ਜਾਂ ਹਿੰਦੂ ਹੋਣਗੇ ਹਾਂਜੀ ਅਤੇ ਬਾਅਦ 'ਚ ਪਤਾ ਲੱਗਾ ਵੀ ਪਿੰਡ 'ਚ ਰੇਡੂ ਹੈ ਕਿਸੇ ਕੋਲ? ਨਾ ਕਿਸੇ ਕੋਲ ਨਹੀਂ ਰੇਡੂ ਆ ਉਹ ਤਵਿਆਂ ਵਾਲੀਆਂ ਝਾਂਝਰ ਜਿਹੜੀ ਹੁੰਦੀ ਸੀ ਝਾਂਝਰ। ਅੱਛਾ ਅੱਛਾ ਅਤੇ ਸਾਈਕਲ ਹੈ ਕਿਸੇ ਕੋਲ? ਸਾਈਕਲ ਹੈ ਸੀ ਉਹ ਕਿਹਨੇ ਰੱਖੀ ਸੀ ਸਾਈਕਲ? ਉਹ ਜੀ ਇੱਕ ਹਿੰਦੂ ਸੀ ਹੁਕਮ ਸਿੰਘ ਉਹਦੇ ਕੋਲ। ਕੀ ਨਾਂ ਸੀ ਉਹਦਾ? ਹੁਕਮ ਸਿੰਘ। ਹੁਕਮ ਸਿੰਘ ਸਿੱਖ ਸੀ ਜਾਂ ਹਿੰਦੂ ਸੀ? ਹਿੰਦੂ ਹਿੰਦੂ ਸੀ। ਉਹਦੇ ਕੋਲ ਸਾਈਕਲ ਹੈ ਸੀ ਉਹ ਡਾਕੀਆ ਸੀ ਜਾਂ ਮਾਸਟਰ ਸੀ? ਅਤੇ ਸਕੂਲ ਹੈ ਸੀ ਪਿੰਡ 'ਚ ਕੋਈ ਸਕੂਲ? ਸਕੂਲ ਸਾਡੇ ਅਤੇ ਬੱਚੇ ਕਿੱਥੇ ਜਾਂਦੇ ਰਹੇ ਪੜ੍ਹਨ ਵਾਸਤੇ? ਰਾਜੇ ਦੇ ਖਰੂਟੇ ਹੁੰਦੇ ਆ
राजा नहीं है जम्मू वाला। हाँ हाँ इसका शरीक राजा जड़ा ही हरी सिंह। हरी सिंह इन्हों का शरीक सन वो फिर खरोटे राजे खरोटे शरीक सन उसे राजे के खरोटे कहते हैं राजे स्कूल। अच्छा ग्यारह सरकारी स्कूल मौका मिले पढ़ने का जान का स्कूल बचपन मौका मिले स्कूल जाते रहे हो नहीं जाते रहे। अच्छा तो मस्जिद आई पिंड च कोई किनिया मस्जिद हम कच्ची सी पक्की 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 सी जुमा वगैरह भी होंगे इतने तो मौलवी साहब कौन सी इतने पढ़ा रहा बच्चों जी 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 काफी देर पहले की जमीन सी बापू को बापू को जमीन कोई जमीन दो अच्छा अच्छा तो दसा साढ़े दो घर शरीक दे एक खूह साडा ही चलते हैं पानी पीते हैं लोग नानके तुहाडे केड़े पिंड सन नानके पठानकोट पठानकोट खास खास पठानकोट शहर दे विच हन ते नाना जी का की नाम सी नानी गुआंढी सने है। अच्छा इस पिंड अपने पिंड जो अपना पिंड सी ओहदे विच सानू दस्सो जरा कि दायरे किन्ने क सन दायरे बहन वास्ते दायरे साढ़े पिंड कोई दायरे नहीं कोई दायरा नहीं ते साढ़े पिंड कोई दायरा तुहाडा घर सी घर दे आले दुआले किते किते घर सन साढ़े घर जड़े इहदे सड़क दे उत्ते ही हां तारा रोड सड़क दे ही ते सड़क दे उत्ते घर जड़ा पहला नंबर दे चौरी फरीद जी बैठ को दी। अच्छा दूसरा नंबर जड़ा इहदा ओ साढ़े मेरा चाचा दा सी। अच्छा ते तीसरा नंबर जड़ा इहदा साढ़ा ही दरिया का ना दस दे सानू पता चले और साडियां आने वाली नसां नू पता चले कि साडे बुजुर्गां ने अपने जिस्म दे की हंडाया दा। अच्छा ते बुजुर्गो फिर इत्थे सत दिन च तुसीं सत दिन उत्थे रहे हो या इत्थे सत्त दिनां च पहुंच गए हो? नहीं सत्त दिन उत्थे दे रहे आ उत्थे पतन ते तुसीं रहे हो सत दिन बारिश बड़ी थी पानी नहीं बड़ी ने लंघ गया बारिश क्यों। अच्छा ते बारिश च भी कोई बंदोबस्त नहीं सी बाहर ही बारिश पिंड च कोई कट वट ते नहीं होई आन लग्या उदों? हां साडे पिंड च उदों बारिश पत्ता ते होई गया ला रमजान शरीफ छोटी कल ली अज पढ़ लिया सुबह ईद पढ़ के फिर इधर आए हो। अच्छा जिस तरह अजकल कोई मेहमान आता है फौरन चाह बनाने उस वक्त भी चाह का कोई निजाम है साबुन होंगे घर साबुन कपड़े धोने
ਕੋਈ ਕਿਤੇ ਮਿਲਦਾ। ਅੱਛਾ ਅੱਛਾ। ਨੌਨ ਵਾਲਾ ਕੋਈ ਲੱਸੀਆਂ ਨਾਲ ਆਪਣਾ ਨਹਾਉਂਦੇ ਲੋਕ, ਦਹੀਂ ਨਾਲ ਦਹੀਂ ਨਾਲ ਲੱਸੀ ਨਾਲ ਨਹਾਉਂਦੇ ਰਹੇ ਨੇ। ਤੇ ਕੱਪੜੇ ਵਗੈਰਾ ਫਿਰ ਕਾਹਦੇ ਨਾਲ ਧੋਂਦੇ ਨੇ? ਕੱਪੜੇ ਵਗੈਰਾ ਕਲਰ ਪਾ ਕੇ, ਕਲਰ ਪਾ ਕੇ। ਇਸ ਤਰ੍ਹਾਂ ਫਿਰ ਹੁਣ ਹਰ ਕਾਰ ਨੂੰ ਕਲਰ ਦੀ ਜ਼ਰੂਰਤ ਰਹਿੰਦੀ ਹੈ, ਤੇ ਫਿਰ ਇੰਨਾ ਕਲਰ ਕਿੱਥੋਂ ਮਿਲਦਾ ਰਹੇ? ਬਾਹਰੋਂ ਕਲਰ ਹੀ ਹੁੰਦਾ, ਆਪ ਦੇ ਬਿਨਾਂ ਵਗਦੀ ਨਹੀਂ। ਰਾਤ ਨੂੰ ਕੀ ਬਾਲਦੇ ਰਹੇ? ਲਾਈਟ ਕਾਹਦੀ ਕਰਦੇ ਰਹੇ? ਲਾਈਟ ਤੇਲ ਮਿੱਟੀ ਦਾ। ਅੱਛਾ, ਮਿੱਟੀ ਤੇਲ ਨਾਲ। ਇਹਦਾ ਉਹ ਲਾਲਟਨ ਜਿਹੜੀ ਹੁੰਦੀ ਰਹੀ ਹੈ? ਲਾਲਟਨ ਤੇ ਲਾਲਟਨ ਵੀ ਜਲਦੀ ਜਾਂਦੇ ਜਾਂਦਾ। ਤੇ ਚੁੱਲ੍ਹੇ ਵਿੱਚ ਆਗਨ ਬਾਲਦੇ ਰਹੇ, ਉਹ ਮਾਚਿਸ ਹੁੰਦੀ ਸੀ ਉਸ ਟਾਈਮ? ਮਾਚਿਸ ਹੁੰਦੀ, ਮਾਚਿਸ ਕਿਤੇ ਪੂਰੇ ਪਿੰਡ 'ਚ ਗੋਹਾ ਲੈ ਕੇ ਫਿਰਦਾ, ਉਹ 'ਚ ਅੱਗ ਲੱਭੀ ਤੇ ਫਿਰ ਅੱਗ ਬਾਲਦੀ ਹੈ। ਅੱਗ ਨਾਲ ਅੱਗ ਲਾਉਣੀ ਹੈ, ਇੱਕ ਦੂਸਰੇ ਘਰੋਂ ਅੱਗ ਲੈ ਕੇ ਚੱਲ ਜਾਣੀ। ਟੋਏ ਬੜੇ ਬੜੇ ਖੁੱਲ੍ਹੇ ਨੱਕੇ ਦੇ ਹੁੰਦੇ ਨੇ ਗੋਹੇ, ਯਕੀਨ ਕਰਕੇ ਜਾ ਰਹੇ ਹੋ। ਡੱਬੀ ਕੀ ਲੈਣੀ ਸੀ? ਇੱਕ ਸੀਟਾਂ ਦੀ ਡੱਬੀ, ਇੱਕੋ ਪੈਸੇ ਦੀ, ਇੱਕ ਪੈਸੇ ਦੀ। ਹਾਂਜੀ, ਸੀਟਾਂ ਡੱਬੀ ਵੀ ਆ ਜਾਂਦੀ ਸੀ। ਹਾਂਜੀ, ਕਿਹੜੇ ਸੀਗੜ ਹੁੰਦੇ ਚੱਲਦੇ ਰਹੇ ਨੇ ਉਦੋਂ? ਤਾਰ ਦੇ, ਬਗਲਾ ਤਾਰ, ਬਗਲਾ ਤਾਰ। ਠੀਕ ਹੈ, ਤੇ ਫਿਰ ਉਹ ਰਾਤ ਨੂੰ ਮਸਲਾ ਅੱਗ ਕਿਸੇ ਨੇ ਬਾਲੀ ਹੈ, ਸੁਬਹਾ ਫਿਰ ਜ਼ਰੂਰਤ ਪੈਂਦੀ ਸੀ? ਸੁਬਹਾ ਫਿਰ ਉਹਨੂੰ ਕੱਢ ਲੈਂਦੇ ਨੇ? ਠੀਕ ਹੋਗਾ। ਅੱਛਾ ਬਜ਼ੁਰਗੋ, ਸਾਨੂੰ ਬੜੀ ਖੁਸ਼ੀ ਹੋਈ ਹੈ ਤੁਹਾਡੇ ਨਾਲ ਗੱਪਸ਼ਪ ਲਾ ਕੇ, ਔਰ ਸਾਨੂੰ ਕਾਫ਼ੀ ਐਸੀਆਂ ਗੱਲਾਂ ਨੇ ਕਿ ਜਿਹੜੀਆਂ ਸਾਨੂੰ ਪਹਿਲੇ ਨਹੀਂ ਸੀ ਪਤਾ, ਉਹ ਤੁਹਾਡੇ ਕੋਲੋਂ ਤੁਹਾਡੀ ਜ਼ਬਾਨੀ ਸਾਨੂੰ ਉਹਦਾ ਪਤਾ ਚੱਲਿਆ। ਅਤੇ ਅਸੀਂ ਅੱਲਾਹ ਪਾਕ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਅੱਲਾਹ ਪਾਕ ਨੇ 105 ਸਾਲ ਦੇ ਵਿੱਚ ਵੀ ਤੁਹਾਨੂੰ ਮਾਸ਼ਾਅੱਲਾ ਸਿਹਤ ਤੁਹਾਡੀ ਠੀਕ ਹੈ, ਸਾਡੀ ਗੱਲਬਾਤ ਤੁਹਾਡੀ ਅਸੀਂ ਸੁਣ ਰਹੇ ਹਾਂ। ਅਸੀਂ ਅੱਲਾਹ ਪਾਕ ਅੱਗੇ ਦੁਆ ਕਰਦੇ ਹਾਂ ਕਿ ਹਮੇਸ਼ਾ ਅੱਲਾਹ ਪਾਕ ਤੁਹਾਨੂੰ ਸਿਹਤਮੰਦ ਰੱਖੇ। ਅਸੀਂ ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਕਿ ਇੱਕ ਬੈਠੇ ਤੁਸੀਂ ਆ ਕੇ ਤੁਹਾਡਾ ਫਿਰ ਦੁਬਾਰਾ ਕਰੀਏ। ਪੁਰਾਣਾ ਪਿੰਡ ਜਿਹੜਾ ਤੁਹਾਡਾ ਪੁਰਾਣਾ ਪਿੰਡ ਜਿਹਦਾ ਤੁਸੀਂ ਨਾਂ ਲਿਆ, ਹਾਂ ਉਹ ਵੀ ਤੁਹਾਡੀ ਗੱਲਬਾਤ ਹੈ ਸੁਣ ਰਹੇ ਨੇ, ਉਸ ਪਿੰਡ ਨੂੰ ਕੁਛ ਦੁਆ ਸਲਾਮ ਕਰਨੀ ਜੇ ਤਾਂ ਕਰ ਲਓ। ਪੁਰਾਣੇ ਪਿੰਡ ਵਾਲੇ, ਨਵੇਂ ਪਿੰਡ ਵਾਲੇ ਆਸੇ ਪਾਸੇ ਰਹੋ, ਅੱਲਾਹ ਤਾਲਾ ਦੋਨੋਂ ਆਬਾਦ ਕਰੇ। ਬਹੁਤ ਸ਼ੁਕਰੀਆ, ਮਿਹਰਬਾਨੀ, ਅੱਲਾਹ ਹਾਫਿਜ਼।